बैठे तो हद होगी। ए मुंडा कदे भी मेरा फोन चक के राजी नहीं, ते मैं कमली इनू फोन कर कर मरी जा रही हूँ, यह मेनू इग्नोर मारता रहता है। मेरी मां ने कहा कि जन्माष्टमी ते युवराज दे आले दुआले रहे, ता करके उदन जन्माष्टमी ते मैं उदे घर गई ते उन्हें उत्थे भी मेनू इग्नोर मारिया। उतों जब बीबी जी ने उन्हें वापस बुलाया ते उतों भी चला गया। तीज ते भी वो कर नहीं सी, उदा शुरू तो ही मेरे च कोई इंटरेस्ट नहीं है। मेरा कॉल नहीं चक रहा ना, कोई नहीं बच्चू, जे मैं तेनू तेरी नानी ना याद दवा दी ना, ते मेरा नाम भी हरलीन नहीं। मेनू भी ना किसे नालो घट ना समझी, पंजाब दी जट्टी हां जट्टी। जब तक तू हुण मेरा फोन नहीं चकेगा ना, मैं भी तेनू कॉल करदी रहांगी। हुण देख तू हरलीन दा कमाल। आखिरकार अपने आप समझता की है, एक फोन तो चक सकते ना, मेरा हाथ होंगी है कितने चीज की। हलीम की होया पुत्र, इन्हें रोला क्यों पानी पई है, क्यों चीखनी पई है पुत्र इन्ना? नतीजा की निकलिया, मेनू इग्नोर कर रहा है, वह मेरा फोन तक नहीं चक रहा। नहीं पुत्र, हजे कोई गल नहीं है, सब हौली हौली ठीक हो जाएगा, तू हिम्मत ना हार बेटा। नहीं मम्मा, हुन बस होर नहीं, हुन मैं अपनी होर एको हर्ट नहीं कर सकती, भावे दुनिया इधर दी उधर हो जाए, हुन मम्मी जी तो भी कुछ नहीं होना, हुन मेरे तो होर जी हजूरी नहीं हुंदी। उस युवराज ने मेनू हल्के च लिया, हजे तक सिर्फ उन्हें मेरा प्यार देखे, हुन नो मेरी सिर देखूगा। उन्नू पान दे लई मैनू जो भी करना पवे मैं करांगी, साम दाम दंड भेद सब अपनावांगी। हुण तुसीं बस देखते जाओ हरलीन की करती है। चल ठीक है, पर तू हुण मैनू घट्टो घट्ट ये तो दस कि तेरे दिमाग च चल की रही है, आखिर मैनू भी तो पता होना चाहिए ना। मम्मा तुसे पूछते रहते हो ना, मैं हर टाइम पापा को ही क्यों जानते हैं, क्योंकि वही ने जो मेरी हेल्प कर सकते ने। हाँ हाँ, मेरी हरलीन हुन चलाक जो हो गई है, होवा वे क्यों ना, आखिरकार तो हाडे ते गई हाँ। मम्मा हुन पापा नो इस्तेमाल करन दा टाइम आ गया है ना। क्यों नहीं, आखिर पहला तो मैनू ये तो दस कि करना की है। हुन पापा नू बीमार करन दा टाइम आ गया। शाबाश मेरी बच्ची है, आखिर तू साबित कर ही दिता कि तू मेरी कुड़ी है। की दिमाग लगाया तू, हाँ आजा। सरगुन होना गाका ने आना शुरू हो जाना है, ते भीड़ बड़ी हो जानी है, तू ऐदा कर, तू अंदर चल ते आराम नाल पढ़। नहीं सानवी दी, मैं थोड़ी मदद करांगी, नाले जो विच विच गाक घट जाया करनगे ना, ता मैं पढ़ भी लिया करांगी। नहीं नहीं सरगुन, ऐसी कोई लोड़ ही नहीं है, नाल तू अपनी पढ़ाई क्यों खराब करनी है, मैं हैगी है ना थे, मैं सब सांभ लवांगी। ओहो सानवी दी,
ਤੁਹਾਨੂੰ ਹੈਲਪ ਦੀ ਲੋੜ ਤਾਂ ਪਏਗੀ। ਮੰਮੀ ਜੀ ਵਾਜੀ ਬਾਜੂ ਗੁੱਡ ਗਰਲ। ਰੱਬ ਭਲਾ ਕਰੇ, ਮੈਂ ਤਾਂ ਸੋਚਿਆ ਤੂੰ ਅੰਦਰ ਆ, ਇਹ ਤੂੰ ਸਵੇਰੇ ਸਵੇਰੇ ਬਾਹਰੋਂ ਕਿੱਥੋਂ ਆ ਰਹੀ ਹੈ? ਚਾਚੂ ਮੰਮੀ ਜੀ ਮੈਂ ਨਾ ਮੰਦਿਰ ਗਈ ਸੀ ਮੱਥਾ ਟੇਕਣ ਤੇ ਨਾਲੇ ਇਹ ਪ੍ਰਸ਼ਾਦ ਚੜਾਣ। ਤੁਹਾਨੂੰ ਤਾਂ ਪਤਾ ਹੀ ਹੈ ਮੇਰਾ ਕਾਲਜ ਬਸ ਸ਼ੁਰੂ ਹੋਣ ਹੀ ਵਾਲਾ ਹੈ। ਸੁਹਾਨੀ ਆ ਡੱਬਾ ਕਾਹਦਾ ਆਇਆ? ਚਾਚੂ ਸਾਨਵੀ ਜੀ ਮੰਮੀ ਜੀ ਮੈਂ ਇਹਨਾਂ ਦੋਵਾਂ ਨੂੰ ਤਾਂ ਫ੍ਰੀ ਕਰ ਹੀ ਦਊਂਗੀ ਪਰ ਤੁਹਾਨੂੰ ਨਹੀਂ ਕਰੂੰਗੀ। ਕਿਉਂ, ਮੇਰੇ ਨਾਲ ਕੀ ਦੁਸ਼ਮਣੀ ਹੈ? ਨਹੀਂ ਮੰਮੀ ਜੀ, ਰੂਲ ਨਹੀਂ ਤੋੜਨੇ, ਸਟੈਚੂ ਬੋਲ ਨਹੀਂ ਸਕਦੇ। ਤੁਸੀਂ ਹੁਣ ਚੁੱਪਚਾਪ ਮੇਰੀ ਇੱਕ ਗੱਲ ਦਾ ਜਵਾਬ ਦਿਓ ਕਿ ਤੁਹਾਨੂੰ ਤਾਂ ਅੰਦਰ ਆਰਾਮ ਕਰਨ ਲਈ ਕਿਹਾ ਸੀ ਤੇ ਤੁਸੀਂ ਬਾਹਰ ਕਿਉਂ ਆਏ? ਓ ਭਗਵਾਨ ਜੀ, ਇਹ ਤਾਂ ਇੱਧਰ ਹੀ ਆ ਰਹੀ ਹੈ, ਮੈਂ ਭਲਾ ਇਹਦਾ ਕੀ ਵਿਗਾੜਿਆ? ਇਹ ਸੁਹਾਨੀ ਇਹਦੇ ਵੱਲ ਕਿਉਂ ਜਾ ਰਹੀ ਹੈ? ਇਹਨੂੰ ਭਲਾ ਇਹਦੇ ਨਾਲ ਕੀ ਕੰਮ ਹੈ? ਮੈਂ ਤੁਹਾਨੂੰ ਇੱਕ ਗੱਲ ਕਹਿਣੀ ਆ। ਹਾਂਜੀ ਬੋਲੋ। ਜੇ ਮੈਂ ਅੱਜ ਕਾਲਜ ਜਾ ਪਾ ਰਹੀ ਹਾਂ ਨਾ ਸਿਰਫ ਤੁਹਾਡੀ ਵਜ੍ਹਾ ਨਾਲ। ਜੇ ਤੁਸੀਂ ਮੰਮੀ ਨੂੰ ਜਨਮ ਅਸ਼ਟਮੀ ਦਾ ਆਰਡਰ ਨਾ ਦਵਾਉਂਦੇ ਤਾਂ ਸ਼ਾਇਦ ਮੇਰਾ ਇੱਕ ਸਾਲ ਬਰਬਾਦ ਹੋ ਜਾਂਦਾ। ਇਸ ਲਈ ਨਾ ਇਸ ਮਿਠਾਈ ਦੇ ਸਭ ਤੋਂ ਪਹਿਲੇ ਹੱਕਦਾਰ ਤੁਸੀਂ ਹੋ। ਮੰਮੀ ਜੀ ਬਿਲਕੁਲ ਠੀਕ ਕਹਿੰਦੇ ਨੇ ਕਿ ਗਾਹਕ ਨਾ ਰੱਬ ਦਾ ਰੂਪ ਹੁੰਦਾ ਤੇ ਤੁਸੀਂ ਸੱਚੀ ਰੱਬ ਦਾ ਰੂਪ ਬਣ ਕੇ ਆਏ ਹੋ। ਆ ਲੋ ਤੁਸੀਂ ਮਿਠਾਈ ਖਾਓ। ਪਰ ਤੁਹਾਡੇ ਮੰਮੀ, ਜਦੋਂ ਤੱਕ ਤੁਸੀਂ ਇਹ ਮਿਠਾਈ ਨਹੀਂ ਨਾ ਖਾਓਗੇ ਇਹ ਤਿੰਨੋਂ ਏਦਾਂ ਹੀ ਬੁੱਤ ਬਣ ਕੇ ਖੜੇ ਰਹਿਣਗੇ। ਲੈ ਦੱਸ, ਮੈਂ ਤਾਂ ਥਾਣੇਦਾਰ ਵਾਂਗੂ ਸਵਾਲ ਹੀ ਕਰਦੀ ਰਹਿ ਗਈ। ਅਸੁਹਾਨੀ ਨੇ ਵੀ ਮੇਰੇ ਨਾਲ ਪਹਿਲਾਂ ਗੱਲ ਨਹੀਂ ਕੀਤੀ, ਇਹ ਕੁੜੀ ਵੀ ਨਾ ਚੱਲੀ ਹੈ। ਉਹਨਾਂ ਕਿਸੇ ਨੇ ਨਾ ਰੋਟੀ ਦਾ ਆਰਡਰ ਦੇਣਾ ਸੀ ਤੇ ਮੈਨੂੰ ਲੱਗਿਆ ਤੁਹਾਡੇ ਤੋਂ ਵਧੀਆ ਹੋਰ ਕੌਣ ਬਣਾ ਸਕਦਾ। ਵਿਚਾਰਾ ਆਪ ਹੀ ਆਰਡਰ ਲੈ ਕੇ ਆਇਆ, ਉੱਤੋਂ ਐਡੀ ਮਦਦ ਕੀਤੀ ਆਰਡਰ ਪੂਰਾ ਕਰਨ ਚ। ਮੈਂ ਸ਼ਾਇਦ ਪਹਿਲੀ ਵਾਰ ਗੌਰ ਕੀਤਾ ਕਿ ਇਹ ਮੁੰਡਾ ਦਿਲ ਦਾ ਨਹੀਂ ਮਾੜਾ, ਕਦੋਂ ਦਾ ਸਾਡੇ ਲਈ ਬਿਨਾਂ ਕਿਸੇ ਮਤਲਬ ਤੋਂ ਕੁਛ ਨਾ ਕੁਛ ਕਰੀ ਜਾ ਰਿਹਾ, ਭਾਵੇਂ ਪਰਾਇਆ ਆ ਪਰ ਸਾਡੇ ਲਈ ਕਿਸੇ ਸਗੇ ਤੋਂ ਵੱਧ ਕਰ ਰਿਹਾ ਹੈ। ਫੜੋ ਹੁਣ। ਪਰ ਸਵਾਨੀ, ਇਸ ਮਿਠਾਈ ਦੀ ਅਸਲੀ ਹੱਕਦਾਰ ਤੁਹਾਡੀ ਭੈਣ ਸਰਗੁਣ ਹੈ। ਇਹ ਤੁਸੀਂ ਕੀ ਕਹਿ ਰਹੇ ਹੋ? ਸਾਰਾ ਕੁਛ ਤਾਂ ਤੁਸੀਂ ਕੀਤਾ ਹੈ। ਨਹੀਂ ਸਵਾਨੀ, ਅਸਲੀ ਕੰਮ ਤਾਂ ਤੁਹਾਡੀ ਭੈਣ ਨੇ ਕੀਤਾ ਹੈ। ਆਰਡਰ ਲੈ ਕੇ ਆਉਣਾ ਵੱਡੀ ਗੱਲ ਨਹੀਂ ਹੈ, ਆਰਡਰ ਨੂੰ ਦਿਲੋਂ ਪੂਰਾ ਕਰਨਾ ਉਹ ਵੱਡੀ ਗੱਲ ਹੈ। ਪਰ ਪੁੱਤਰ, ਜਦੋਂ ਮੈਨੂੰ 7 ਵਜੀ ਸੀ ਉਦੋਂ ਤੂੰ ਹੀ ਤਾਂ ਸੀ ਜਿੰਨੇ ਸਭ ਕੁਝ ਸਾਂਭ ਲਿਆ ਸੀ। ਮੰਮੀ ਜੀ ਤੁਸੀਂ ਵਾਰ ਵਾਰ ਕਿਉਂ ਭੁੱਲ ਜਾਂਦੇ ਹੋ ਕਿ ਤੁਸੀਂ ਸਟੈਚੂ ਹੋ? ਰੂਲ ਨਾ ਤੋੜੋ। ਤੂੰ ਹੁਣ ਬਸ ਵੀ ਕਰ, ਅਸੀਂ ਇੱਦਾਂ ਖੜੇ ਖੜੇ ਥੱਕ ਗਏ ਆ। ਅੱਛਾ ਅੱਛਾ ਠੀਕ ਹੈ, ਹੁਣ ਸਾਰਿਆਂ ਦੇ ਲਈ ਓਵਰ ਓਵਰ ਓਵਰ। ਇੱਕ ਵਾਰੀ ਫੇਰ ਤੁਹਾਡਾ ਬਹੁਤ ਬਹੁਤ ਥੈਂਕ ਯੂ, ਤੁਹਾਡੇ ਕਰਕੇ ਮੇਰਾ ਇੱਕ ਸਾਲ ਬਚ ਗਿਆ। ਚਲੋ ਚਲੋ ਹੁਣ ਤੁਸੀਂ ਸਾਰੇ ਆਪਣੇ ਆਪਣੇ ਕੰਮ ਤੇ ਲੱਗ ਜਾਓ, ਮੈਂ ਚੱਲੀ ਆ ਪੜ੍ਹਾਈ ਕਰਨ। ਭਰਾਵਾ, ਅੱਜ ਤਾਂ ਲੱਗਦਾ ਹੈ ਮਹਾਭਾਰਤ ਹੋਊਗੀ। ਬਹੁਤ ਕੁਛ ਸੋਚਿਆ ਤੇਰੀ ਭੈਣ। ਇਸ ਤੋਂ ਪਹਿਲਾਂ ਕਿ ਹਿੰਦੁਸਤਾਨ ਦੇ ਪਾਕਿਸਤਾਨ ਦੀ ਲੜਾਈ ਵਾਂਗੂ ਸਾਡੇ ਘਰ 'ਚ ਵੀ ਬੰਬ ਡਿੱਗਣ। ਤੁਸੀਂ ਮੇਰੀ ਭੈਣ ਨੂੰ ਸ਼ਾਂਤ ਕਰੋ ਜੀਜਾ ਜੀ। ਮੈਂ ਪਾਗਲ ਹਾਂ ਜਿਹੜਾ ਪੁੱਛ ਰਿਹਾ ਸਾਂਡ ਨਾਲ ਪੰਗਾ ਲਵਾਂ? ਉਹ ਤੇਰੀ ਤਾਂ ਭੈਣ ਏ, ਤੂੰ ਜਾ ਕੇ ਉਹਦੇ ਗੁੱਸੇ ਨੂੰ ਠੰਡਾ ਕਰ।
ਲੈ ਉਹਦਾ ਗੁੱਸਾ ਠੰਡਾ ਕਰਨ ਦੇ ਚੱਕਰ 'ਚ ਤੁਸੀਂ ਮੈਨੂੰ ਠੰਡਾ ਕਰਨਾ ਚਾਹੁੰਦੇ ਹੋ। ਮੈਂ ਆਪਣੀ ਫੋਟੋ 'ਤੇ ਹਾਰ ਨਹੀਂ ਚੜਵਾਉਣਾ ਚਾਹੁੰਦਾ। ਤੁਸੀਂ ਜਾ ਕੇ ਸ਼ਾਂਤ ਕਰੋ। ਮੈਨੂੰ ਲੱਗਦਾ ਜੀਜਾ ਜੀ ਤੁਹਾਡੇ ਵਿਆਹ ਵਾਲਾ ਪਤੀਲਾ ਤਾਂ ਗਿਆ ਮੇਰੀ ਦੀਦੀ ਦੇ ਹੱਥੋਂ। ਉਹ ਤੈਨੂੰ ਪਤੀਲੇ ਦੀ ਪਈ ਏ? ਮੈਂ ਤਾਂ ਉਹਦੇ ਗੁੱਸੇ ਦਾ ਟੈਂਪਰੇਚਰ ਚੈੱਕ ਕਰ ਰਿਹਾ। ਉਹ ਕਿੱਦਾਂ ਭਲਾ? ਉਹ ਕਿਹੜਾ ਪਾਂਡਾ ਕਿੱਡੀ ਜ਼ੋਰ ਨਾਲ ਵੱਜਦਾ ਹੈ, ਉਹਦੀ ਆਵਾਜ਼ ਸੁਣ ਕੇ ਮੈਂ ਆਈਡੀਆ ਲਗਾ ਰਿਹਾ ਕਿ ਉਹਦਾ ਟੈਂਪਰੇਚਰ ਕਿੰਨਾ ਹੈ। ਫਿਰ ਤਾਂ ਸ਼ੁਕਰ ਹੈ ਕਿ ਉਹ ਪਤੀਲਾ ਹੀ ਸੀ। ਜੇ ਕੁੱਕਰ ਹੁੰਦਾ ਤਾਂ ਮੇਰੀ ਭੈਣ ਦੇ ਗੁੱਸੇ ਤੇ ਕੁੱਕਰ ਨੇ ਆਪਣੇ ਦੋਨਾਂ ਤੇ ਫਟ ਜਾਣਾ ਸੀ। ਉਹ ਕਮਲਿਆ ਹੌਲੀ ਹੱਸ, ਤੇਰੀ ਭੈਣ ਨੇ ਸੁਣ ਲਿੱਤਾ ਨਾ ਤੇ ਤੇਰੇ ਦੋ ਟੋਟੇ ਕਰਕੇ ਇੱਕ ਟੋਟਾ ਪਾਕਿਸਤਾਨ ਤੇ ਦੂਜਾ ਨੇਪਾਲ ਸੁੱਟ ਦੇਣਾ। ਜੀਜਾ ਜੀ ਦੀਦੀ ਆਪਣੇ ਆਪ ਨੂੰ ਕੁਛ ਕਰਤਾ ਨਹੀਂ ਲਊਗੀ, ਮੈਨੂੰ ਡਰ ਬਹੁਤ ਲੱਗ ਰਿਹਾ। ਫਿਰ ਮੁੜ ਚ ਕੀ ਸ਼ੱਕਰ? ਮਜ਼ਾਕ ਛੱਡੋ, ਛੇਤੀ ਮਨਾਓ। ਠੀਕ ਹੈ ਅਸੀਂ ਟੌਸ ਕਰ ਲੈਂਦੇ ਹਾਂ, ਜਿਹੜਾ ਹਾਰੇਗਾ ਉਹੀ ਉਹ ਬਿੱਲੀ ਦੇ ਗੱਲ ਤੱਲੀ ਬੰਨੇਗਾ। ਕੀ ਮਤਲਬ? ਮੇਰੀ ਭੈਣ ਬਿੱਲੀ ਹੈ? ਉਹ ਮੇਰੇ ਪੁੱਤਰ, ਮੈਂ ਤੇ ਆਪਾਂ ਦੋਵਾਂ ਨੂੰ ਚੂਹਾ ਕਹਿ ਰਿਹਾ, ਉਹ ਯਾਨੀ ਕਿ ਰੈਟ। ਉਹ ਤੂੰ ਛੇਤੀ ਸਿੱਕਾ ਕੱਢ। ਦੱਸੋ ਹੈਡ ਕਟੇਲ ਪੇਲ, ਮੈਂ ਜਿੱਤ ਗਿਆ। ਉਹ ਕਿਤੇ ਆ ਸੋਨੇ ਵਾਲਾ ਸਿੱਕਾ ਤਾਂ ਨਹੀਂ ਹੈ? ਲੈ ਚੈੱਕ ਕਰ ਲੋ। ਰਹਿਣ ਦੇ, ਇੰਨਾ ਤੇ ਮੈਨੂੰ ਤੇਰੇ ਤੇ ਵਿਸ਼ਵਾਸ ਹੈ, ਤੂੰ ਇਹ ਚੋਨੀਆਂ ਅਠਾਨੀਆਂ ਵਾਲੀ ਤੇ ਹੇਰਾ ਫੇਰੀ ਨਹੀਂ ਕਰੇਗਾ। ਚੱਲ ਵੇਖ ਲਾ। ਉਹ ਮੇਰੀ ਮੇਨਕਾ ਗਾਂਧੀ, ਮੇਰਾ ਮਤਲਬ ਹੈ ਅਪਸਰਾ ਗਾਂਧੀ। ਉਹ ਮੇਰਾ ਮਤਲਬ ਹੈ ਮੇਨਕਾ ਅਪਸਰਾ ਰਾਣੀ। ਇਹਨਾਂ ਪਿਆਜ਼ਾਂ ਦਾ ਕੀ ਕਸੂਰ ਹੈ? ਇਹ ਤਾਂ ਪਹਿਲਾਂ ਹੀ ਮਹਿੰਗਾਈ ਦੇ ਦਲਦਲ ਵਿੱਚੋਂ ਨਿਕਲ ਚੁੱਕੇ ਨੇ, ਇਹਨਾਂ ਉੱਤੇ ਗੁੱਸਾ ਕਿਉਂ ਕੱਢ ਰਹੀ ਹੈ? ਤੁਸੀਂ ਤਾਂ ਨਾ ਚੁੱਪ ਹੀ ਕਰੋ ਜੀ, ਜੇ ਹੁਣ ਇੱਕ ਵੀ ਅੱਖਰ ਬੋਲੇ ਨਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਉਹ ਤੇਰੇ, ਇਹ ਤਾਂ ਸਨੀ ਦਿਓਲ ਦੀ ਬਾਰਡਰ ਫਿਲਮ ਦਾ ਆਖਰੀ ਸੀਨ ਸਟਾਰਟ ਹੋ ਗਿਆ। ਉਹ ਮੇਰੇ ਉੱਤੇ ਕਿਉਂ ਗੁੱਸਾ ਕਰ ਰਹੀ ਹੈ ਭਗਵਾਨ? ਇਹਦੇ ਚ ਮੇਰਾ ਕੀ ਕਸੂਰ ਹੈ? ਓ ਇਹ ਵੀ ਤੁਸੀਂ ਮੈਨੂੰ ਪੁੱਛ ਰਹੇ ਹੋ? ਇੱਕ ਢਾਬਾ ਤਾਂ ਤੁਸੀਂ ਖਾਲੀ ਨਹੀਂ ਕਰਾ ਸਕੇ ਹੈ, ਔਰ ਜਿਹੜੀ ਹਜਿੰਦਰ ਬੀਬੀ ਨੂੰ ਕੰਮ ਦਿੱਤਾ ਉਹ ਵੀ ਉਸ ਆਸ਼ਾ ਨੂੰ ਘਰ ਬੁਲਾ ਲਾ ਕੇ ਕੰਮ ਦੇ ਰਹੀ ਹੈ। ਦੀਦੀ ਸ਼ਾਂਤ ਹੋ ਜਾਓ, ਸ਼ਾਂਤ ਹੋ ਜਾਓ, ਮੇਰੀ ਗੱਲ ਤਾਂ ਸੁਣੋ। ਤੂੰ ਵੀ ਨਾ ਜ਼ਿਆਦਾ ਮੇਰਾ ਦਿਮਾਗ ਨਾ ਛੱਡ, ਜੇ ਤੂੰ ਅੱਜ ਮੇਰਾ ਦਿਮਾਗ ਛੱਡਿਆ ਨਾ ਤਾਂ ਮੈਂ ਤੈਨੂੰ ਵੀ ਨਹੀਂ ਛੱਡਣਾ ਅੱਜ। ਦੇਖੋ ਦੀਦੀ, ਤੁਸੀਂ ਹੁਣੇ ਹੁਣੇ ਕਿਹਾ ਨਾ ਹਜਿੰਦਰ ਆਸ਼ਾ ਨੂੰ ਕੰਮ ਦੇ ਰਹੀ ਹੈ। ਹਾਂ, ਪਰ ਇਸ ਗੱਲ ਦਾ ਕੀ ਮਤਲਬ ਹੋਇਆ? ਮੈਂ ਕੁਝ ਸਮਝੀ ਨਹੀਂ। ਦੇਖੋ ਦੀਦੀ, ਹਜਿੰਦਰ ਆਸ਼ਾ ਨੂੰ ਇਸ ਕਰਕੇ ਕੰਮ ਦੇ ਰਹੀ ਹੈ ਕਿਉਂਕਿ ਹਜਿੰਦਰ ਨੂੰ ਪਤਾ ਹੀ ਨਹੀਂ ਕਿ ਉਹ ਢਾਬਾ ਆਸ਼ਾ ਦਾ ਹੈ, ਜਿਹੜਾ ਕਿ ਆਪਾਂ ਖਾਲੀ ਕਰਵਾ ਰਿਹਾ ਹਜਿੰਦਰ ਬੀਬੀ ਤੋਂ। ਕਵਲ ਬਿਲਕੁਲ ਸਹੀ ਕਹਿ ਰਿਹਾ, ਮੈਂ ਹਜਿੰਦਰ ਬੀਬੀ ਜੀ ਨੂੰ ਵੇਖਿਆ ਸੀ ਆਪ ਆਪਣੇ ਬੰਦਿਆਂ ਨੂੰ ਝਿੜਕਦੇ ਹੋਏ। ਯੁਵੀ ਕੀ ਗੱਲ, ਇਹ ਧੀਆਂ ਦੇ ਢਾਬੇ ਨੂੰ ਖਾਲੀ ਕਰਾਉਣ 'ਚ ਇੰਨਾ ਟਾਈਮ ਕਿਉਂ ਲੱਗ ਰਿਹਾ? ਹੁਣ ਸਾਰੇ ਕੰਮ ਛੱਡ ਤੇ ਢਾਬਾ ਖਾਲੀ ਕਰਾ। ਕਿਉਂਕਿ ਕੰਮ ਹੀ ਦੇਰੀ ਹੋ ਗਈ ਸੀ। ਇਹਦਾ ਮਤਲਬ ਏ ਹਜਿੰਦਰ ਬੀਬੀ ਜੀ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੈ। ਹਾਂ ਦੀਦੀ, ਤੁਸੀਂ ਖੁਦ ਸੋਚੋ, ਜੇ ਹਜਿੰਦਰ ਨੂੰ ਇਹ ਪਤਾ ਹੁੰਦਾ ਤਾਂ ਇਹ ਸਭ ਕਰਦੀ? ਹਾਂ, ਇਹ ਤਾਂ ਮੈਂ ਕਦੇ ਸੋਚਿਆ ਹੀ ਨਹੀਂ। ਤੂੰ ਤਾਂ ਮੇਰਾ ਦਿਲ ਖੁਸ਼ ਕਰਤਾ ਭਰਾਵਾ, ਸਾਰੀਆਂ ਚੀਜ਼ਾਂ ਮੇਰੇ ਹੱਥ 'ਚ ਨੇ। ਦੇਖਿਆ, ਸਾਡੇ ਕੋਲ ਸਾਰੀ ਪ੍ਰੋਬਲਮ ਦਾ ਸੋਲੂਸ਼ਨ ਹੈ। ਤੂੰ ਤੇ ਐਵੇਂ ਹੀ ਟੈਨਸ਼ਨ ਲਈ ਜਾ ਰਹੀ ਸੀ। ਤੁਸੀਂ ਤਾਂ ਨਾ ਚੁੱਪ ਹੀ ਕਰੋ ਜੀ, ਹੋਣਾ ਹਾਲਾ ਤਾਂ ਤੁਹਾਡੇ ਤੋਂ ਕੱਖ ਨਹੀਂ, ਮੈਨੂੰ ਤਾਂ ਤੁਹਾਡੇ ਤੇ ਇੱਕ ਪੈਸੇ ਦਾ ਭਰੋਸਾ ਨਹੀਂ ਹੈ। ਇਸ ਵਾਰ ਨਾ ਮੈਂ ਜਾਊਂਗੀ ਤੁਹਾਡੇ ਨਾਲ ਹਜਿੰਦਰ ਬੀਬੀ ਜੀ ਦੇ ਘਰ, ਤੇ ਉਹ ਬੀਬੀ ਜੀ ਦੇ ਘਰ ਜਾ ਕੇ ਜਿਹੜਾ ਤਮਾਸ਼ਾ ਕਰੂੰਗੀ ਨਾ ਉਹ ਵੀ ਦੇਖਦੀ ਰਹਿ ਜਾਊਗੀ। ਪੁੱਤਰ, ਮੈਂ ਇੱਥੇ ਬੈਠੀ ਬੈਠੀ ਬੋਰ ਹੋ ਰਹੀ ਹਾਂ, ਲਿਆ ਕੋਈ ਕੰਮ ਹੀ ਕਰਦਾ। ਕੋਈ ਗੱਲ ਨੀ ਮੰਮੀ, ਮੈਂ ਕਰਦੀ ਪਈ ਆ। ਪੁੱਤਰ ਲਿਆ ਸਬਜ਼ੀ ਫੜਾ ਦੇ, ਬੈਠੇ ਬੈਠੇ ਸਬਜ਼ੀ ਕੱਟਦਾ। ਚੰਗਾ।
मैं इनू थैंक यू कह ही दिनी आ। थैंक यू कहना तो बनता ही है ना इनू। इन्ने साडे लई इन्ना सब कुछ किता ते की मैं एक थैंक यू नहीं कह सकती इनू। युवराज पुत्र इस तो पहला कि ये तेरे कोल आवे खिसक लै तो। हेलो किथे जा रहे है? नाश्ता नहीं करना? अब ओ जी ओ ना मैं बस आज ना नाश्ता ना मेरे वालो ते तू मेरे नाल बैठ के नाश्ता करेगा? नल की हो गया तू ठीक तो है? सरगुन जी की तुसी उही किया जो मैं हुने सुनिया? हाँ पर इदे च इन्ना हैरान होने वाली केड़ी गल है? ओह ये सब छड़ो आ जाओ तुसी बैठो। सानवी दी तुसी ना फटाफट गर्मा गर्म परौंठे बना दो आज मैं इत्थे बैठ के नाश्ता करांगी। वैसे ना मैं ना थोनू कुछ कहना है। थैंक यू सो मच मेरे परिवार लिए इन्ना सब कुछ करन लिए। ओ है तुसी किद्दां दी गल्लां कर रहे हो? एहो जो कुछ भी नहीं है। नहीं ये थैंक्स ना दिलो है सिर्फ थोड़े लिए। वैसे तां आज तक मैं किसी भी पराए बंदे नू इदा थैंक्स नहीं किया पर हुण तुसी ता अपने हो गए हो। तुसी इन्ना कुछ किता साडे लई। अज तक किसी भी बंदे ने बिना स्वार्थ दे साडे लई कुछ नहीं किता। बैठे तुसी ते तुसी ना पहले बंदे हो जिन्हों वेख के लगता है कि तुसी बिल्कुल भी स्वार्थी नहीं हो। अच्छा वैसे तो छोटा मूह वड्डी गल मैं थोनू कुछ पूछना सी कि मैं थोड़ी कुछ मदद कर सकती हाँ? अ परमानेंट 10% डिस्काउंट। अच्छा ये नहीं तो एक काम होर हो सकता है मैं थोड़ी जॉब लभन च थोड़ी हेल्प कर सकती हाँ? मैं ना थोड़ी ऑनलाइन प्रोफाइल भर देनी हां ताकि थानू ना एदा दर दर भटकना ना पवे आ नौकरी लब्बन वास्ते। जी की ऑनलाइन प्रोफाइल? अब मैं कुछ समझा नहीं। ओ जी सरगुन आप परांठे तैयार हो गए ने आजा। हां जी दीदी मैं आ रही हां। चल आपा पहला नाश्ता कर लेने आ काम बाद च कर लांगे। मैं हुणे आई। आलो जी गर्मा गर्म परौंठे। की होया तुसी एदा क्यों वेखदे पे हो? नाश्ता करो